ਵੱਡਿਆਂ ਨੂੰ ਪੈਰੀ ਪੈਣਾ ਮੈਂ ਤੁਹਾਡਾ ਆਪਣਾ ਅਵੀਜੇ ਦਿੱਲੀ ਦਾ ਹੈ ਮੁੰਡਾ 01 ਅਵੀਜੇ ਦਾ ਸਾਈਨ ਆਮ ਗੋਟ ਨਲਵਾ ਵਿਦ ਮੀ ਕਿਦਾਂ ਬ੍ਰੋ ਠੀਕ ਠਾਕ ਹਾਲ ਚਾਲ ਹੈ ਬਹੁਤ ਵਧੀਆ ਮੈਂ ਤਾਂ ਬਹੁਤ ਬੜੀਆ ਕਿਉਂ ਵੀ ਹੈ ਕਿ ਅੱਜ ਸਟੂਡੀਓ ਮੈਂ ਹਮ ਦੋਨੋਂ ਅਕੇਲੇ ਨਹੀਂ ਹੈ ਅੱਜ ਕੋਈ ਸਪੈਸ਼ਲ ਗੈਸਟ ਹੈ ऐसे गेस्ट आए हैं जिन्होंने हमें बता दिया कि ऐसा है, इधर सेटिंग कर लो, कैमरा इधर फोकस कर लो, रेडियो के माइक ऊपर कर लो, कि हर इंट्रोडक्शन की इनको कोई जरूरत नहीं है। आई वांट समबडी रियली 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 टैलेंटेड, द सुपरस्टार ऑफ पंजाबी इंडस्ट्री, भावे गायकी की गल होए, भावे डायरेक्शन की गल होए, भावे एक्टिंग की गल होए, या फिर एज अ बिजनेसमैन की गल होए, आई गॉट नन अदर देन इन द स्टूडियोज विद मी किप्पे बारी। Yes, the star cast is also here. I've got very beautiful, very pretty looking. Sabne choti screen mein dekha, 70mm ki screen pe dekha, and I'm talking about none other than Himanshi Khurana. Kehne ra Punjabi industry, movie industry de kuch stambh hunde hai, hai na? Kuch pillars hunde hai. Unna te industry khadi hundi hai. Faffing about it, main zyada unnu bada chada ke nahi keh reha, but you are one of the pillars of Punjabi movie industry. Thank you so much buddy, studio only. Thank you. Hill na jai. Sab tumhare upar hai. Dekhne jo thalle ho hill gaya. Cement acha ho raha hai, badhiya cement. Make sure lighter hala nahi kitne wala. Punjabi fever te tuhanda pehla, you know, tusi tinno ek var ikatthe pehli var aa rahe ho sade kol. Thanks a lot for that, and we are very excited about the movie. Shawani Girdhari Lal. Eh bhaji bhai, title kive dimag ch aaya? Kuch khaas special gall hai Girdhari Lal di? ਨਹੀਂ ਸਪੈਸ਼ਲ ਗੱਲ ਕੋਈ ਨਹੀਂ, ਕਿਉਂਕਿ ਜਦੋਂ ਦੇ ਛੋਟੇ ਹੁੰਦੇ ਸੁਣਦੇ ਆਏ ਆਪਾਂ ਬੋਲੀਆਂ ਬੜੀਆਂ ਸੁਣੀਆਂ ਨੇ। ਇੱਕ ਕਰੈਕਟਰ ਵੀ ਜਦ ਮੈਂ ਚੱਲੀ ਮੇਲਾ ਦੇਖਣ ਦੀ, ਮੇਰੇ ਨਾ ਚੱਲੇ ਨੀ ਗਿਰਧਾਰੀ ਲਾਲ, ਕਹਿੰਦੇ ਵੀ ਹਰੇਕ ਜਗ੍ਹਾ ਦੇ ਉੱਤੇ ਗਿਰਧਾਰੀ ਲਾਲ ਪਿੱਛੇ ਤੁਰਿਆ ਜਾਂਦਾ ਸੀਗਾ ਕੁੜੀਆਂ ਦੇ ਵਿੱਚ ਨੂੰ ਵੜਦਾ, ਕਹਿੰਦੀ ਜਦ ਮੈਂ ਚੱਲੀ ਸਿਨੇਮਾ ਦੇਖਣ, ਜਦ ਮੈਂ ਚੱਲੀ ਮੇਲੇ ਨਾਲ ਨਾਲ ਚੱਲੇ, ਤੇ ਸਮਝ ਗਿਆ ਮੈਂ ਕਿ ਯਾਰ ਬੜਾ ਇੰਟਰਸਟਿੰਗ ਕਰੈਕਟਰ ਆ। ਟ੍ਰੇਲਰ ਮੈਂ ਐਸਾ ਦਿਖ ਰਿਹਾ ਹੈ ਕਿ ਬੀਬਾਜੀ ਇੱਕ ਵਾਰ ਐਸੇ ਦੇਖਾ, ਇਹ ਇਧਰ ਲੜਕੀ ਹੈ, ਬਹੁਤ ਬਿਹਤਰੀਨ, बहुत बेहतरीन, बिल्कुल ऐसा हो रहा, बहुत बेहतरीन, बहुत बेहतरीन। मेरा फेवरेट वर्ड है कि जमाई का एंड है कुड़ी, मेरे ता कोई पैर नहीं। ये तो पक्का ही है ना, जिथों गंदी इलाज शुरू होया ਉੱਥੇ ਮੈਂ ਤੇ ਬਿੰਨੂ ਸੀਗੇ, ਪਰਮਜੀਤ ਨੂੰ ਦੇਖ ਕੇ ਨਿਕਲ ਗਿਆ ਸੋਈ ਸਾਹਿਬ, ਕਹਿੰਦੇ ਡੈਲਪ ਹੈ ਨਹੀਂ ਸੀ, ਮੂਹਰੇ ਕਰਮਜੀਤ ਦਾ ਮੂੰਹ ਐਂ ਦੇਖਿਆ, ਕਹਿੰਦੇ ਛੋਟੇ ਯਾਰ ਕੀ ਗੰਦੀ ਵਾਲਾ ਗੰਦੀ ਆ ਗਿਆ ਵਿੱਚ, ਉਹ ਇੰਨਾ ਵਧੀਆ ਉਹਨਾਂ ਨੇ ਬੋਲਿਆ, ਮੈਂ ਕਿਹਾ ਕਿਉਂ ਕੱਟਣਾ, ਚਲੋ ਰੱਖ ਲੈਂਦੇ ਆ। ਫਿਰ ਅਸੀਂ ਪੁੱਛਿਆ ਉਹਨਾਂ ਨੂੰ, ਤੁਸੀਂ ਇੰਨੇ ਸਾਰੇ ਐਕਟ੍ਰੈਸਿਸ ਦੇ ਨਾਲ ਸੀਗੇ ਇੱਕ ਸਿੰਗਲ ਮੂਵੀ 'ਚ, ਸਕਰੀਨ ਸ਼ੇਅਰ ਹੋਈ ਹੋਣੀ ਹੈ ਪੱਕੀ ਗੱਲ ਹੈ, ਕਦੀ ਉਹ ਟਿਫ ਹੋਇਆ, ਕਦੀ ਉਹ ਆਇਆ ਦਿਮਾਗ 'ਚ? ਨਹੀਂ ਯਾਰ, ਮੈਂ ਹਿਮਾਂਸ਼ੀ ਖੁਰਾਨਾ, ਅਸੀਂ ਕਿਹਾ ਜੀ ਮਜ਼ਾ ਵੱਡਾ ਸੀਗਾ, ਹਾਂ ਬਹੁਤ ਚੀਜ਼ਾਂ ਲੈ ਕੇ ਆਏ, ਪੈਸੇ ਖਰਚ ਹੋਏ ਨੇ ਪੂਰਾ, ਨਹੀਂ ਜੀ ਨੇ ਪੂਰਾ ਪੂਰਾ ਪਹਿਲ ਆਇਆ, ਮਤਲਬ ਹਾਂ ਜੋ ਅਸੀਂ ਮੰਗਿਆ ਸਾਨੂੰ ਮਿਲਿਆ, ਪਾਊਡਰ ਨਾਲ ਨਵਾਇਆ ਹੈ ਤਾਂ। ਨਹੀਂ ਨਹੀਂ ਮੈਂ ਕਹਿ ਰਿਹਾ ਤੁਸੀਂ ਤੇ ਰੋਲ ਦੇਣਾ ਨਹੀਂ ਸਾਨੂੰ ਕਦੇ ਵੀ ਪੰਜਾਬੀ ਮੂਵੀ 'ਚ, ਭਾਜੀ ਨਾਲ ਗੱਲਬਾਤ ਕਰਕੇ ਸਾਨੂੰ ਸ਼ਾਇਦ ਜਿਹੜਾ ਹੀ ਮਿਲ ਜੇ ਸਾਨੂੰ ਕੋਈ ਰੋਲ ਦੇ ਦੇਵੇ। ਦੇਖੋ ਆਪਾਂ ਤੇ ਭਾਜੀ ਸੈਟਿੰਗ ਕਰ ਰਹੇ ਹਾਂ, ਚਲੋ ਰੋਲ ਦਾਂਗੇ ਭਾਜੀ ਕੋਈ ਗੱਲ ਨਹੀਂ, ਹੋ ਗਿਆ ਕੰਮ। ਤੋਂ ਵੀ ਪੋਲਿਸ਼ਡ ਹਿੰਦੀ ਤੁਸੀਂ ਸੁਣਨੀ ਚਾਹੁੰਦੇ ਹੋ ਫਿਰ ਮੇਰੀ ਸੁਣੋ, ਤਾਂ ਫਿਰ ਕਰਮਜੀਤ ਅਨਮੋਲ। ਮੇਰਾ ਨਾਮ ਕਰਮਜੀਤ ਅਨਮੋਲ ਹੈ, ਮੈਂ ਪੰਜਾਬੀ ਬੁਖਾਰ ਮੈਂ ਆਇਆ ਹੂੰ। ਹਿਮਾਂਸ਼ੀ, ਹਾਊ ਵਾਸ ਦੀ ਐਕਸਪੀਰੀਅੰਸ ਇਨ ਬਿਗ ਬਾਸ? ਇਟ ਵਾਸ ਟਫ, ਇਟ ਵਾਸ ਟੈਰੀਬਲ। ਟੈਰੀਬਲ ਇਸ ਕੀ ਪੰਜਾਬ ਤੋਂ ਲੋਕ ਲੈ ਜਾਂਦੇ ਨੇ ਪਰ ਉਹਨਾਂ ਦੀ ਧੁੱਕੀ ਬਹੁਤ ਕੱਢਦੇ ਨੇ, ਬਹੁਤ ਮਤਲਬ ਕਹਿ ਲਓ ਕਿ ਉਹਨਾਂ ਵਾਸਤੇ ਬਹੁਤ ਚੈਲੰਜਿੰਗ ਹੁੰਦੀ। ਇਟ ਵਾਸ ਤਪੱਸਿਆ ਫੋਰ ਮੀ ਕਿ ਮਤਲਬ ਮੈਂ ਆਪਣੇ ਆਪ ਨੂੰ ਇੰਨਾ ਕੁ ਕੰਟਰੋਲ ਕੀਤਾ, ਮੇਰੇ ਸਾਹਮਣੇ 8-8 ਘੰਟੇ ਲੋਕਾਂ ਦੀ ਲੜਾਈਆਂ ਹੁੰਦੀਆਂ ਸੀਗੀਆਂ, ਭਾਂਡੇ ਵੱਜ ਰਹੇ ਨੇ, ਮਤਲਬ ਚੀਕਾਂ, ਔਰ ਉਹੀ ਲੋਕਾਂ ਦੇ ਆਪਣੇ ਕੀ ਹੁੰਦਾ ਗਵਾਂਢਣਾਂ ਦੇ ਕੰਧਾਂ ਪਰ ਦੀ ਉੱਪਰ ਚ ਲੜਾਈ ਹੋ ਗਈ ਤੇ ਘਰਾਂ 'ਚ ਜਾ ਕੇ ਸੌ ਗਏ, ਕੰਧ ਤਾਂ ਹੈ ਨਾ, ਤੁਸੀਂ ਉਹੀ ਲੋਕਾਂ ਦੇ ਨਾ ਸਾਹਮਣੇ ਹੀ ਸੌਣਾ, ਉੱਥੇ ਉੱਠਣਾ। ਉਸ ਤੋਂ ਰਾਤ ਮੈਂ ਵੀ ਲੜ ਰਹੇ ਹਾਂ, 8-9 ਘੰਟੇ ਹਾਰ ਟੂਟ ਰਹੇ ਹੈ, ਨਾਖੂਨ ਟੂਟ ਰਹੇ ਹੈ, ਕੰਧੇ ਟੂਟ ਰਹੇ ਹੈ, ਐਵਰੀ 5 ਮਿੰਟ ਮੈਂ ਡਾਕਟਰ ਆ ਰਿਹਾ ਥਾ, ਕਿਸੇ ਕੋ ਡਿਪਰੈਸ਼ਨ ਹੋ ਰਿਹਾ, ਉਹ ਕਹਿ ਰਹੇ ਥੇ ਕਿ ਇਤਨਾ ਨੈਗੇਟਿਵ ਮਾਹੌਲ ਹੋ ਗਿਆ ਥਾ ਕਿ ਕੋਈ ਨਾ ਕੋਈ ਡਿਪਰੈਸ਼ਨ ਮੈਂ ਜ਼ਰੂਰ ਜਾਏਗਾ। ਖਬਰ ਰਖਵਾ ਦੇਤੇ। ਅੱਛਾ, ਵੈਸੇ ਕਿਤਨਾ ਫਰਕ ਆਇਆ ਹੋਗਾ ਜਬ ਆਪ ਬਿਗ ਬੋਸ ਕੇ ਘਰ ਮੈਂ ਥੇ ਔਰ ਧੀਰੇ ਧੀਰੇ ਲੋਕ ਫੋਲੋ ਕਰ ਰਹੇ ਥੇ, फैन बढ़ते जा रहे थे जब एकदम से आए आर्टिस्ट? और सीरियस नोट पे बोलती हूँ, जो पर्सनल एक्सपीरियंस है, मैंने आर्टिस्ट की स्प्लिट पर्सनालिटी जी है इन 2 सालों में। ऑन कैमरा आई वाज हिमांशी खुराना, ऑफ कैमरा आई वाज अ गर्ल हु सफर्ड अ लॉट एंड जिसकी लाइफ में बहुत कुछ चल रहा था
और मुझे जैसी कैमरा ऑन होता था और घर से बाहर निकलना था, मुझे पता था कि मेरी एक जॉब है, मेरे सर पे है कि मुझे अपनी वो डिसेंसी मेंटेन रखनी है। एक फेवरेट कॉमेडियन दस दो। मेरा आ भी फेवरेट है, मेरा आ भी तीन बंदियों के नाल होगा, पिन्नू है। मैं तो कह ही नहीं सकता, चाहे इतने गाला कट के चला जावा किसी भी है, पूरी पंजाबी फीवर की टीम वालों तुहानू सारयां पहला तो बहुत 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 कंग्रेचुलेशन, नाले नाल बेस्ट विशेस, गुड विशेस। गाने साडे स्टेशन ते चल रहे हैं, दवा के चल रहे हैं, ते नाले नाल आपां इह कहांगे तुहानू कि गिप्पी भाई तो स्पेशली एंड जिन्नी भी एक्टर्स ने दैट यू गिव अस अ वेरी नाइस कॉन्टेंट टू वॉच करते हैं, नाल बह के देखने वाले बनाते हो, ਭਾਵੇਂ ਪਿੱਛੇ ਜਿਹੜੀ ਮੂਵੀਜ਼ ਹੋਣੀ ਆ ਅੱਗੇ ਆਉਣ ਵਾਲੇ ਟਾਈਮ 'ਚ, ਉਹ ਮੂਵੀਜ਼ ਬਹੁਤ ਕੈਂਟ ਹੁੰਦੀਆਂ, ਏਦਾਂ ਹੀ ਬਣਾਉਂਦੇ ਰਹੇ ਹੋ, ਬਸ ਘਰਦਿਆਂ ਦੇ ਨਾਲ ਬਹਿ ਕੇ ਪਿਕਚਰ ਦੇਖੀ ਜਾ। ਬਿਲਕੁਲ ਬਿਲਕੁਲ, ਐਸਾ ਨਹੀਂ ਲੱਗਦਾ ਦੇਖ ਕੇ ਕੈਮਰਾ ਚੱਲ ਰਿਹਾ ਕਿ ਮਨ ਕਰਦਾ ਕਿ ਦੇਖਦੇ ਰਹੇ ਭਾਈ। ਬਾਸ਼ ਤੋਂ ਕੀ ਬਾਤ ਹੈ, ਥੈਂਕ ਯੂ ਸੋ, ਥੈਂਕ ਯੂ ਸੋ ਮਚ। ਸਤਿ ਸ਼੍ਰੀ ਅਕਾਲ ਜੀ, ਮੈਂ ਆ ਹਿਮਾਂਸ਼ੀ ਖੁਰਾਨਾ ਔਰ ਤੁਸੀਂ ਸੁਣ ਰਹੇ ਹੋ ਪੰਜਾਬੀ ਫੀਵਰ 107.2। ਮੇਰੇ ਰੇਜ਼ ਆ ਰਹੀਆਂ ਨੇ।